ਕਾਫੀ ਆ ਗਏ ਜਿਵੇਂ ਵੈਸਾ ਆਂਦੇ ਨੇ ਬਾਲ ਠੀਕ ਹੈ। ਔਰ ਇਹਦੇ ਵਿੱਚ ਤੁਹਾਨੂੰ ਅਸੀਂ ਰੋਟੀ ਵੀ ਦੇਵਾਂਗੇ, ਤੁਹਾਡੇ ਜਾਨਵਰ ਦਾ ਵੀ ਖਿਆਲ ਰੱਖਾਂਗੇ, ਦਵਾਈ ਵੀ ਹਰ ਚੀਜ਼ ਦੇਵਾਂਗੇ। ਔਰ ਜਿਹੜਾ ਤੁਹਾਡਾ ਨੁਕਸਾਨ ਹੋ ਜਾਏਗਾ, ਵਜ਼ੀਰ ਆਲਾ ਸਾਹਿਬ ਦੇ ਬੜੇ ਵਾਜ਼ੇ ਅਹਿਕਾਮਾਤ ਨੇ ਕਿ ਜਦੋਂ ਪਾਣੀ ਥੱਲੇ ਜਾਏਗਾ ਤੁਹਾਡੇ ਨੁਕਸਾਨਾਂ ਦਾ ਅਸੀਂ ਫੌਰੀ ਤੌਰ ਤੇ ਨਾ ਉਹਦਾ ਅੰਦਾਜ਼ਾ ਲਾਣਾ ਸ਼ੁਰੂ ਕਰ ਦੇਣਾ ਜੀ। ਕੋਈ ਫਸਲ ਦਾ ਨੁਕਸਾਨ ਹੋਇਆ, ਕੋਈ ਜ਼ਮੀਨ ਦਾ ਨੁਕਸਾਨ ਹੋਇਆ, ਕੋਈ ਡੰਗਰ ਦਾ ਨੁਕਸਾਨ ਹੋਇਆ, ਉਹ ਹਰ ਸ਼ੈ ਤੁਹਾਨੂੰ ਲੱਭੇਗੀ, ਉਹਦੀ ਫਿਕਰ ਨਹੀਂ ਕਰਨੀ। ਇਸ ਚੱਕਰ 'ਚ ਨਹੀਂ ਉੱਥੇ ਬੈਠੇ ਰਹਿਣਾ ਕਿ ਮੇਰੇ ਜਾਨਵਰ ਨੂੰ ਮੈਂ ਕਿਵੇਂ ਬਚਾਉਣਾ ਜੀ, ਪਹਿਲਾਂ ਆਪਣੇ ਆਪ ਨੂੰ ਬਚਾਉਣਾ ਜੀ। ਠੀਕ ਹੈ। ਪਾਣੀ ਜ਼ੋਰ ਔਰ ਜਿਹੜੀਆਂ ਗੱਲਾਂ ਮੈਂ ਤੁਹਾਡੇ ਨਾਲ ਕਰ ਰਿਹਾ ਜੀ, ਜਿਹੜੇ ਲੋਕ ਰਹਿ ਗਏ ਨੇ ਨਾ, ਸਾਡੀਆਂ ਟੀਮਾਂ ਵੀ ਜਾ ਰਹੀਆਂ ਨੇ ਉਹਨਾਂ ਨੂੰ ਲੈ, ਤੁਸੀਂ ਵੀ ਉਹਨਾਂ ਨੂੰ ਫੋਨ ਕਰਕੇ